ਚਲਦੇ ਨੇ ਹਿੱਤ ਦੇ ਮੱਥਾ ਦੱਸੇ ਸੀ ਪਹੁੰਚਾ ਯਾਰ ਇੰਨੀ ਬੋਂਦ ਦੇ ਪਿਆਰ ਬੋਂਦ ਦੇ ਫੇਰੇ ਇੰਨੀ ਬੋਂਦ ਦੇ ਯਾਰ ਬੋਂਦ ਦੇ ਫੇਰੇ ਫੇਰਾ ਇਹੋ ਜਿਹਾ ਫੇਰ ਪਰੇ ਸੀ ਬਤਾ ਮਾਂ ਪਿਓ ਨੂੰ ਤੂੰ ਚਗਲ ਸਦੇ ਨਾ ਤੈਨੂੰ ਤੇਰੀ ਔਲਾਦ ਸਦੇ ਮਿਹਰਬਾਨੀ ਸਾਹਿਬ ਆਖਰੀ ਗੱਲ ਕਤਰੀ ਆਖਰੀ ਬਲਕਿ ਇਹ ਗੱਲ ਯਾਦ ਆ ਗਈ ਬੇਕਸ ਨਵਾਂ ਜੇ ਦੌੜਾ ਹੈ ਤੇ ਦੌੜਾ ਤੇ ਬੜਾ ਸਖਤ ਚਲੋ ਸੁਣਾ ਦਿੰਦਾ ਜਿਹੜੇ ਬੋਨ ਤੇ ਬਾਂਧਣ ਕਦੀ ਨਹੀਂ ਡਾਂਦੇ ਮੌਸਾ ਗੁਜਰ ਨਵਾਂ ਦੌੜਾ ਜਿਹੜੇ ਬੋਨ ਤੇ ਬਾਂਧਣ ਅੱਜ ਮੈਂ ਤੁਹਾਨੂੰ ਬਹੁਤ ਨਵਾਂ ਸੁਣਾ ਗਏ ਨੇ ਮੇਰੇ ਫਿਰਾਉਣ ਪਤਾ ਸ਼ਹਿਰਾਂ ਨੂੰ ਜਿਹੜੇ ਬੋਨ ਤੇ ਬਾਂਧਣ ਕਦੀ ਨਹੀਂ ਡਾਂਦੇ ਉਹ ਲੇਖ ਨਿਗਾਹ ਬਣ ਵੈਂਦੇ ਨੇ ਰੱਬ ਰਾਇਮ ਕਰੇ ਤਾਂ ਢਿੱਲ ਨਹੀਂ ਲੱਗਦੀ ਕੀ ਮਿਸਰ ਦੇ ਸ਼ਾਹ ਬਣ ਵੈਂਦੇ ਨੇ ਤੇ ਗੱਲ ਕਰਨ ਤੋਂ ਪਹਿਲੇ ਸੋਚ ਲਈਏ ਉੱਚੇ ਬੋਲ ਵੀ ਥਾ ਬਣ ਵੈਂਦੇ ਨੇ ਐ ਡੱਲੇ ਬਾਸ ਤਮਨ ਜ਼ਰਬਾ ਬੋਲੀ ਵਾਦੇ ਮਾਫ ਦਵਾ ਬਣ ਵੈਂਦੇ ਮਿਹਰਬਾਨੀ ਮਿਹਰਬਾਨੀ ਵੀਰ ਜੀ ਮੌਲਾ ਕੋ ਚੱਕ ਜੀ ਬਸਤੇ ਰੋ ਮਿਹਰਬਾਨੀ ਜੀ ਨਵਾਂ ਦੌੜਾ ਜੀ ਜਿਹੜੇ ਬੋਤੇ ਬਾਂਦੇ ਨੇ ਕਦੇ ਨਹੀਂ ਡਾਂਦੇ ਭਾਈਜਾਨ ਮਿਹਰਬਾਨੀ ਵੀਰ ਜੀ ਜਿਹੜੇ ਬੋਤੇ ਬਾਂਦੇ ਨੇ ਕਦੇ ਨਹੀਂ ਡਾਂਦੇ ਉਹ ਨੇਕ ਨਿਗਾਹ ਬਣ ਵੈਂਦੇ ਨੇ ਰੱਬ ਰਹਿਮ ਕਰੇ ਤਾਂ ਢਿੱਲਨੇ ਲੱਗਦੇ ਕਿ ਮਿਸਰ ਦੇ ਸ਼ਾਹ ਬਣ ਵੈਂਦੇ ਨੇ ਤੇ ਗੱਲ ਕਰਨ ਤੋਂ ਪਹਿਲੇ ਸੋਚ ਲਵੇ ਵੇ ਉੱਚੇ ਬੋਲ ਵੀ ਥਾ ਬਣ ਵੈਂਦੇ ਨੇ ਪਹਿਲੇ ਬਾਸ ਤਮਨ ਜ਼ਰਬਾ ਬੇਲੀ ਵਾਦੇ ਬਾਸ ਗਵਾਹ ਬਣ ਵੈਂਦੇ ਨੇ ਅੱਛਾ ਜੀ ਉਹਨਾਂ ਜ਼ਰੂਰ ਮੈਂ ਲਗਾ ਜਾ ਸੀ ਜੀ ਇੱਕ ਮੈਨੂੰ ਆਪ ਨੂੰ ਬੜਾ ਪਿਆਰਾ ਤੁਹਾਨੂੰ ਇੱਕ ਦੌੜਾ ਸੁਣਾਉਣਾ ਜੀ ਭਾਈਜਾਨ ਇਹ ਤਾਂ ਚੰਦ ਦਿਸਿਆ ਦੋਸਤਾਂ ਵੇਖਿਆ ਮੇਰੇ ਬਰਾ ਦੇ ਫਰਮਾਇਸ਼ ਹੈ ਨਿੱਕੇ ਬਰਾ ਦੇ ਦੋਸਤਾਂ ਪੁੱਛਿਆ ਚੰਨ ਵੇਖੇ ਵੇਖਿਆ ਉਹਨਾਂ ਮੈਂ ਪੁੱਛਿਆ ਤੁਸੀਂ ਵੇਖਿਆ ਵੇਖਿਆ ਕਿਵੇਂ ਵੇਖਿਆ ਆ ਫਿਰ ਕੋਈ ਬੱਦਲ ਆ ਗਏ ਤੇ ਬੇਲੀ ਦੱਸਿਆ ਵੀ ਆ ਖੰਬੇ ਤੋਂ ਤੂੰ ਚੰਨ ਖਲੋਤੇ ਮੈਂ ਵੇਖ ਲਿਆ ਦੋਵੇਂ ਆਖੇ ਜੀ ਆਏ ਖਲੋਤੇ ਵੇਖ ਲਿਆ ਤੇਰੀ ਆਖਿਆ ਮੈਂ ਵੇਖਿਆ ਉਹਨਾਂ ਮੇਰੇ ਕੋਲ ਪੁੱਛਿਆ ਤੂੰ ਸਾਡੇ ਕੋਲ ਪੁੱਛੋ ਤੂੰ ਉਹਦਾ ਚੰਨ ਵੇਖਿਆ ਮੈਂ ਆਖਿਆ ਵੇਖਿਆ ਕਿਵੇਂ ਵੇਖੀ ਮੈਂ ਆਖਿਆ ਮੌਲਾ ਦੀ ਕਸਮ ਮੈਂ ਇਹ ਨਹੀਂ ਵੇਖਿਆ ਜਿਵੇਂ ਤੁਹਾਡੇ ਚ ਕੋਈ ਨਹੀਂ ਵੇਖਿਆ ਕਿਸੇ ਮਨਜ਼ਾ ਦੇਰ ਦੁਆਵਾਂ ਮੰਗੀਆਂ ਕਿਸੇ ਨੀਰ ਵਹਾ ਕੇ ਡਿੱਠਾ ਔਰ ਕਿਸੇ ਚਿਰ ਤਈ ਗੋਲਿਆ ਬਦਲਾ ਚੁੰਮਤ ਕੋਲ ਵਹਾ ਕੇ ਡਿੱਠਾ ਬਾਬਾ ਜੀ ਮੈਂ ਸੁਣਾਵਾਂ ਤੇ ਛੋੜਾ ਮੁੰਡੇ ਮਸ਼ਾਰਾ ਥੋੜੇ ਦਾ ਪੈਂਦਾ ਤ੍ਰੇਈ ਦੋੜੇ ਤ੍ਰੇਈ ਤ੍ਰੇਈ ਅੱਛਾ ਜੀ ਇਹ ਤਾਂ ਸਾਡਾ ਕੈਮਰਾ ਮੈਂ ਖੋਤਾ ਸਾਡਾ ਬੱਚਾ ਜੀ ਉਹ ਤਾਂ ਤ੍ਰੇਈ ਸੁਣਾਓ ਜੀ ਬਾਬਾ ਜੀ ਆਖੇ ਤ੍ਰੇਈ ਦੋੜੇ ਉਸ ਤੋਂ ਬਾਅਦ ਮੇਰੇ ਮੁਲਕ ਪਾਕਿਸਤਾਨ ਦੇ ਵੱਡੇ ਨਾਂ ਪੈਣ ਜੀ ਉਹਨਾਂ ਨੂੰ ਸੁਣਨੇ ਨੇ ਇਹਨੇ ਸਲਤਨ ਬੜਾ ਮਜ਼ਾ ਦੇ ਸਿਰ ਮੈਂ ਸੁਣਾਉਂਦੇ ਆਵਣ ਤੋਂ ਪਹਿਲੇ ਸਿਰਫ ਪੇੜ ਸ਼ੇੜ ਬੱਥਾ ਜੀ ਗ੍ਰਾਮ ਵਾਸਤੇ ਮੇਰੇ ਸ਼ਾਇਰ ਕੋਈ ਨਹੀਂ ਆ ਮੈਂ ਇੱਥੋਂ ਪਹਿਲੇ ਲੱਗ ਕੇ ਤੇ ਆਖ ਤੈਂ ਜਿਸ ਪੜਨਾ ਮੈਂ ਕਹਿ ਜੀ ਤੇ ਥੋੜ ਵੀ ਨਹੀਂ ਆ ਮੈਂ ਸਾਰੇ ਅਜ਼ੀਮ ਇਨਕਾਲਾਂ ਬਾਬਾ ਜੀ ਬਚਪਨ ਦੇ ਵੇਲੇ ਬਚਪਨ ਚ ਫੁੱਟੇ ਜਵਾਨ ਹੋ ਤਾਂ ਮਿਲੇ ਵਿੱਚੇ ਰਾਤ ਮੁਲਾਕਾਤ ਇੱਕ ਰੁਸ ਕੇ ਭੱਜ ਪਿਆ ਦੁਆ ਮਨਾਵਣ ਭੱਜ ਪਿਆ ਅਗਲਾ ਬੇੜੀ ਚ ਆ ਗਿਆ ਪਿਛਲਾ ਪੱਤਣ ਤੇ ਮੇਰੇ ਭਰਾ ਪਾਰ ਰਵਾ ਸੁਣਾ ਰਹੇ ਹਨ ਮੈਂ ਪਾਰ ਰਵਾ ਸੁਣਾਉਣਾ ਚਾਹੁੰਦਾ ਅਗਲਾ ਬੇੜੀ ਚ ਆ ਗਿਆ ਪਿਛਲਾ ਪੱਤਣ ਤੇ ਆ ਗਿਆ ਮਲਾ ਬੇੜੀ ਟੋਰੂ ਵਿੱਚ ਆ ਜਿਹੜੇ ਦਰਿਆ ਦੇ ਨੇੜੇ ਆਉਂਦੇ ਹੋ ਨਾ ਤੁਹਾਨੂੰ ਪਤਾ ਹੈ ਪਿੱਛੋਂ ਜਿਹੜੇ ਮੁਸਾਫਰ ਰਹਿ ਜਾਂਦੇ ਨਾ ਬੇੜੀ ਤੋਂ ਉਹ ਕੋਕ ਮਰਦੇ ਨੇ ਜਿਹਦਾ ਮਲਾ ਬੇੜੀ ਟੋਰੀਏ ਨਾ ਪਿਛੇ ਸੜਕਾਂ ਦਾ ਭਾਈਆ ਬੇੜੀ ਨਾ ਰੁਕੀ ਮੇਰੇ ਬਰਾਵਾ ਬੇੜੀ ਨਾ ਰੁਕੀ ਕਿਉਂ ਨਾ ਰੁਕੀ ਕਿਉਂਕਿ ਜਿਹੜਾ ਵਿੱਚ ਬੈਠਾ ਨਾ ਪਹਿਲੇ ਮਨ ਦਾ ਸਰਦਾਰ ਆਏ ਜਦੋਂ ਬੇੜੀ ਮਲਾ ਟੋਰ ਰੱਖੀ ਨਾ ਵਿੱਚ ਇੱਕ ਸਿਆਣਾ ਬੰਦਾ ਬਸ ਵਧਾਏ ਮੇਰੇ ਬਰਾ ਵਰਗਾ ਉਸ ਮਲਾ ਨਾ ਕਿ ਮਲਾ ਸਾਹਿਬ ਬੇੜੀ ਪਿੱਛਾ ਡਾ ਸਕੇ ਕਿਉਂ ਹਟਾ ਨਾ ਸਕੇ ਹਟਾ ਸਕੇ ਨਹੀਂ ਹਟ ਦੇ ਸਕੇ ਹਟਾ ਸਕੇ ਕੀ ਮਜਬੂਰ ਹੋ ਸਕੇ ਕਮਲਿਆ ਮੈਂ ਦੇਖਿਆ ਉਹ ਸਕੇ ਕਮਲਿਆ ਪਿੱਛਾ ਵੇਖੇ ਨਾ ਪੱਤਰ ਤੇ ਬੰਦਾ ਬੇੜੀ
ਸਿਵਾ ਦੋ ਫੁੱਟੇ ਹੋਏ ਸੱਜਣ ਮਿਲਾਏ ਦਾ ਉਹ ਮੈਂ ਤੈਨੂੰ ਵਾਸਤਾ ਖਾਸ ਤੋਂ ਦੇਣੇ ਦਾ ਮਨਜ਼ਰ ਦੀ ਆਸ ਪੁਜਾਈ ਵਾਂ ਯਾਰ ਅਲਵਾ ਚੜਾ ਕੇ ਲਾਇਆ ਯਾਰ ਨੂੰ ਵਾਪਸ ਲਾਈ ਵਾਂ ਮਿਹਰਬਾਨੀ ਵੀਰ ਜੀ ਮੌਲਾ ਕੋਈ ਛੱਡ ਦੇ ਬਸਤੇ ਰਹੋ ਮਿਹਰਬਾਨੀ ਵੀਰ ਮੌਲਾ ਖੁਸ਼ ਰੱਖੇ ਜੀ ਵਸਤੇ ਰਹੋ ਮੇਰੇ ਬਰਾਵਾ ਵਸਤੇ ਰਹੋ ਮੇਰੇ ਬਰਾਵਾ ਮੌਲਾ ਖੁਸ਼ ਰੱਖੇ ਜੀ ਆਖਰੀ ਦੌੜਾ ਜੀ ਉਸੇ ਦੌੜੇ ਦੌੜਾ ਜੀ ਬਿਲਕੁਲ ਪਲਾਈਡ ਫਾਰ ਦੌੜੇ ਨੇ ਮੋਸਾ ਨੂੰ ਚਾਰ ਯਾ ਉਸ ਨੂੰ ਨਾਲ ਚੜਾ ਕੇ ਲਾ ਇਹਨੂੰ ਵਾਪਸ ਲਾਏ ਵੰਜ ਬੇੜੀ ਕਾਇਨਟੀ ਬੇੜੀ ਪਾਰ ਵਾਕੇ ਉਹ ਬੰਦੇ ਦਾ ਸਾਥਿਆ ਮਰਿੰਦਾ ਹੈ ਨਾ ਜੀ ਉਹ ਪੱਤਾਂ ਦਰੋਗਣ ਬਹਿ ਰਿਹਾ ਮਲਾ ਪੂਰ ਛੱਡ ਕੇ ਨਾ ਵਾਪਸ ਆਇਆ ਮਲਾ ਉਹਦੇ ਕੋਲ ਮਲਾ ਉਹਨਾਂ ਦਾ ਬੜਿਆ ਮੈਂ ਤੇਰੀ ਕਿਹੜੀਆਂ ਮਿੰਨਤਾਂ ਕੀਤੀਆਂ ਮੈਂ ਕਿਹੜੇ ਹੱਥ ਜੋੜੇ ਤੇਰਾ ਕੀ ਪਿਆ ਜਾਂਦਾ ਇਹਨੂੰ ਛੋੜੀ ਜਾਵੇ ਆਪ ਤੇਰਾ ਕੀ ਪਿਆ ਜਾਂਦਾ ਏ ਉਹਨੂੰ ਛੋੜੀ ਜਾਵੇ ਆਤਾ ਮਲਾ ਆਉਂਦਾ ਮੈਂ ਮਜਬੂਰ ਆ ਮੂੰਹ ਉਹਦਾ ਕਟਾਲ ਨਾ ਮੁਸਰਦਾ ਉਹਨੂੰ ਕੋ ਡਾਂਗਰਾਂ ਦਾ ਠੀਕ ਹੈ ਤੂੰ ਮਜਬੂਰੀ ਮੰਨ ਲਈਏ ਕਦਾ ਮਿਲ ਪਵੇ ਮੇਰੇ ਸੁਨੇਹਾ ਦੇਵੀ ਚਾ ਤਵਜਾ ਕਰਿਆ ਖਲੋ ਬੰਦਾ ਮੇਰੇ ਸੁਨੇਹਾ ਦੇਵੀ ਚਾ ਸਕੇ ਸੁਨੇਹਾ ਦੇਵਾ ਉਹ ਸਕੋ ਨਹੀਂ ਕੋ ਜਾਖੀ ਸਦਾ ਤਖਤ ਤੇ ਬਖ ਸਲਾਮਤ ਰਾਨੀ ਮਨਜ਼ਰ ਦੇ ਸ਼ੁਗਲ ਬਣਾਣੀ ਬਲਾਤਾ ਸਦਾ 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 ਤਖਤ ਤੇ ਬਖ ਸਲਾਮਤ ਰਾਨੀ ਮਨਜ਼ਰ ਦੇ ਸ਼ੁਗਲ ਬਣਾਣੀ ਹਰ ਬਸ਼ਰ ਦੇ ਚਾਰ ਸ਼ਕੀ ਹਰ ਬਸ਼ਰ ਦੇ ਚਾਰ ਸ਼ਰੀ ਤੋਂ ਦਿਨ ਖੁਸ਼ੀਆਂ ਦੇ ਢੋਲ ਵਜਾਣੇ ਤੇ ਕੁਝ ਰੱਖ ਲੈ ਧਰਮ ਗਰੀਬਾਂ ਦਾ ਤੋਜਾ ਯਾਰ ਕੁਝ ਰੱਖ ਲੈ ਧਰਮ ਗਰੀਬਾਂ ਦਾ ਮੇਰੀ ਆਖਰੀ ਰਸਮ ਬੰਜਾਣੀ ਓਲੀ ਮਾਂ ਤੇ ਲਾਸ਼ ਪੁਲੀਵਾਂ ਤੇ ਪਹਿਲੇ ਮਾਂ ਤੇ ਜੁਮਰ ਲਵਾਣੇ